स्वागत है सारे दर्शकों का तुसी वेख रहे हो पीटीसी न्यूज़ का खास प्रोग्राम की समझिए ते मैं हाँ तुहाडे नाल लवप्रीत पंगड़। प्रोग्राम की शुरुआत सब तो वड्डी खबर नाल करते हैं। ऑपरेशन ब्लू स्टार तो बाद अत्तवाद के काले दौर दौरान कई बेकसूरों का झूठे पुलिस मुकाबले बना के कतल कर दिता गया, उन्हों का फेक एनकाउंटर कर दिता गया। खबर उत्तर प्रदेश के सिख बहुकंती इलाके पीलीभीत तो निकल के सामने आई है, जिथे 10 सिखा का फेक एनकाउंटर कर दिता गया। हुण इस मामले दे विच माण योग अदालत ने वड्डा फैसला सुनाया है। 43 जी हाँ 43 पुलिस मुलाजमान नूं दोषी करार दिता गया है। जी हाँ पीलीभीत फेक एनकाउंटर मामले च हाईकोर्ट का वड्डा फैसला निकल के सामने आया है। इलाहाबाद हाईकोर्ट ने 43 पुलिस मुलाजमान नूं इस मामले च दोषी करार दे दिता है। जस्टिस रमेश सिन्हा ते जस्टिस सौरभ यादव की बेंच ने फैसला सुनाया है। दस दईए कि हाईकोर्ट ने पुलिस की कार्रवाई नूं पावर की दुरवरतों दस्या है। जी हाँ पावर की दुरवरतों। दरअसल उत्तर प्रदेश के पीलीभीत 10 सिखा के एनकाउंटर दौरान पूरा मामला जुड़िया है। 1991 के विच इन्हां सिखा नूं अत्तवादी दस के इन्हां दा फेक एनकाउंटर कर दिता गया सी। परिवार का उदों तो ही यह कहना सगा कि साडा या साडे बच्चों का अत्तवाद के नाल कोई लेना देना नहीं है। जिस तों बाद 1991 तो लैके हुण तक परिवार लगातार कानूनी लड़ाई लड़ता रहा। यह कहता रहा कि साढ़े बच्चों का अत्तवाद के नाल कोई लेना देना नहीं सी। ते हुण इस लंबे इंतजार तो बाद आखिरकार इंसाफ मिले है। हाईकोर्ट ने वड्डा फैसला सुनाया ते जल्द ही इन्हां दोषी 43 पुलिस मुलाजमान के खिलाफ दोष तय किए जा सकते हैं। गल होशियारपुर की करते हैं, जिथे जबरदस्त हंगामा वेखण मिलिया। किसान अते टोल प्लाजा के मुलाजम आमो सामने हो गए। हालात वसो बार हुंदा वेख पुलिस नूं लाठीचार्ज तक करना पै गया। वैसे तो प्रदर्शन किसानों ने करना सी, पर इस पूरे हंगामे तो बाद टोल प्लाजा के मुलाजम भी दरिया बिछा के धरने ते बैठ गए, क्योंकि इन्हां दा कहना सी कि मसला साडे रुजगार का भी है। सरकार के खिलाफ सी, मकसद सरकार नूं जगाउणा सी, अपनियां मंगां मनवाउणा सी, पर पंगा टोल मुलाजमां नाल पै गया। किसान ते मुलाजम आमो सामने हो गए, डांगो डांगी हो गए, लाठीचार्ज होए, जबरदस्त हंगामा होया। हालात ते काबू पाउण दे लई पुलिस नूं भी लाठीचार्ज करना पिया। अपनियां मंगां नूं लैके प्रदर्शन कर रहे किसानां वल्लों किसान मजदूर संघर्ष कमेटी दे बैनर हेठ पंजाब दे 10 जिलों च टोल प्लाजियां ते धरने लाए गए। किसान मजदूर संघर्ष कमेटी वल्लों धरने ला के पंजाब दे 9 जिलों च 18 टोल प्लाजे फ्री करवा दिते गए, जां कईए बंद करवा दिते गए। पर जद होशियारपुर दे टांडा नेड़े चलांग टोल प्लाजा बंद करवाउण दे लई किसानां दी भीड़ उत्थे पहुंची तां हालात तनावपूर्ण बन गए। मौके ते वड्डी गिणती च पुलिस मुलाजम तैनात कीते गए। हालात शांत करवाउण दी कोशिश की गई, पर हालात वसों बाहर हो गए ते टोल प्लाजा मुलाजम ते किसान आमो सामने हो गए। पुलिस नूं हालात ते काबू पाउण दे लई लाठीचार्ज करना पिया ते पुलिस ने टोल प्लाजा दे काम करन वाले कुछ मुलाजमान नूं हिरासत च भी लै लिया। धक्का होया नजर आ रहा है, किसानों नूं धक्के पिछा कीता जा रहा है। तो किते भी तनाव जिहड़ा है, जिवें कि असीं पहलां भी दस चुके हां कि तनाव दा क्यास जिहड़ा है सवेर तों लगाया जा रहा सी। उस तों बाद जिवें कि असीं इह गल बहुत अहम है कि हुण जिहड़े वर्कर हन उह कह रहे हन कि असीं इह टोल फ्री नहीं होण देवांगे, तां की रोज़ अजिहे हालात देखण नूं मिलणगे। अजिहे धक्का मुक्की वड्डी गिणती दे विच इत्थों धक्क दित्तियां गईआं हन, मार के उहनां नूं भेज दित्ता गया है। ਹੁਣ ਲਗਾਤਾਰ ਸਵੇਰ ਤੋਂ ਇਹ ਸ਼ੰਕਾ ਜਤਾਇਆ ਸੀ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਸੀ ਤਣਾਅਪੂਰਨ ਮਾਹੌਲ ਨਹੀਂ ਬਣਨ ਦਿੱਤਾ ਜਾਏਗਾ। ਇਹ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ? ਇਹ ਬਿਲਕੁਲ ਜੀ ਇੱਕ ਪਾਸੇ ਜਥੇਬੰਦੀ ਆ, 30 ਸਾਲਾਂ ਤੋਂ ਗਰਾਊਂਡ ਦੇ ਵਿੱਚ ਕੰਮ ਕਰਦੀ ਆ, ਵੱਖ ਵੱਖ ਲੜਾਈਆਂ ਦੇ ਵਿੱਚ ਅਸੀਂ ਲੜਦੇ ਰਹੇ ਹਾਂ ਅਤੇ ਸਰਕਾਰ ਨਾਲ ਟੇਬਲ ਦੇ ਉੱਤੇ ਵੀ ਬਹਿੰਦੇ ਰਹੇ ਹਾਂ। ਪਰ ਜੋ ਇਸ ਵੇਲੇ ਬਣਾਇਆ ਜਾ ਰਿਹਾ, ਇੱਥੇ ਜਿੰਨਾ ਇਲਾਕੇ ਦਾ MLA ਨੇ ਗੁੰਡੇ ਘੱਲੇ ਆ, ਗੁੰਡੇ ਘੱਲ ਕੇ ਆਮ ਵਰਕਰ ਹੋਣਾ ਮੁਲਾਜ਼ਮ ਹੋਣਾ ਤਾਂ ਸਾਨੂੰ ਕੋਈ ਖੇਦ ਨਹੀਂ ਹੈਗਾ, ਅਸੀਂ ਤਾਂ ਉਹਨਾਂ ਦੀ ਗੱਲ ਰੱਖੀ ਆ।
पर गुंडे भेजे गए गुंडिया ने टकराव किया गुंडिया ने किया। जी हाँ, एक पासे किसानों का कहना है कि उन्हों का विरोध करने वाले टोल मुलाजम नहीं गुंडे ने शरारती अंसर ने जलांग टोल प्लाजा किसानों वालों फ्री करवा दिता गया। उत्थे टोल प्लाजा वर्कर भी दरिया बिछा के धरने से बह गए। इन्हों टोल प्लाजा मुलाजमान वालों किसानों से धक्केशाही करने के इल्जाम लगाए गए। टोल प्लाजा के मुलाजमान वालों पहला ही ऐलान कर दिया गया कि इस बार वो टोल प्लाजा बंद नहीं होंगे क्योंकि सवाल उन्होंने रोजी रोटी का। पर देखो किसान एक भी बेच नहीं है जिहड़ा गवर्नमेंट दी बागी आ। असीं मजदूर आ इत्थों दे, कोई सफाई सेवक आ, कोई चाह बणाउंदा वा, कोई इत्थे बिजली दा काम करदा, कोई कंप्यूटर दा करदा वा, सानूं सारिआं नूं विच कीता। असीं दसो की करिए, असीं अज तों 2-10 हज़ार रुपया तनखाह लै के अपने न्याणे वी पालणे कई कुछ आ। साडी कल्ली कल्ली चीज़ मुल दी आ, किसानां दा हर एक चीज़ घर दी आ, तेल तों लै के बताऊआं तक, गंढिआं तक, आलूआं तक। असीं अपना टब्बर कित्थों पालणा? असीं इत्थे जी अपने हक्कां वास्ते लड़दे आ, कह रहे आ कि नहीं इह साडा टोल प्लाजा नहीं बंद होणा चाहीदा, साडी रोटी इत्थों चलदी आ। हुण तुहानूं दसदे आ कि आखर किसानां दीआं मुख मंगा की ने। किसानों की पहली मंग है कि सारिया फसलों से लागत खर्चों 50% मुनाफा जोड़ के MSP दी जाए। किसानों के मजदूरों का पूर्ण कर्जा माफ हो गया। पंजाब के पानिया तो कारपोरेट घराण का कब्जा खत्म हो गया ते दिल्ली मोर्चे दौरान किए गए वादे पूरे किए जा। दस दिए कि किसानों वालों एक महीने के लिए टोल प्लाजा फ्री करने का ऐलान करद यह संघर्ष विड़िया गया, जिसका टोल प्लाजा मुलाजम विरोध कर रहे हैं क्योंकि जिन्ने दिन टोल बंद रहेगा उन्ने दिन दिया तनखाह मुलाजमान को नहीं मिलने। तक किसान ते टोल प्लाजा मुलाजम आमो सामने हो गए हैं ते सरकार तो है साइडलाइन। PTC न्यूज़ के लिए हुशियारपुर तो योगेश अरोड़ा की रिपोर्ट। अगे वधदे आ, कहिंदे ने सवेर दे समय सैर करना मॉर्निंग वॉक करना सेहत दे लई बाला चंगा हुंदा है, पर अजकल सूबे दे विच एक नवां वायरस फैलिया होया है, क्राइम नां दा वायरस, ते इसने हालात इस हद तक बद तों बदतर कर दित्ते ने कि हुण तां सवेर दे समय सैर करना भी खतरे तों खाली नहीं रहा। जो तस्वीरां हुण असीं तुहानूं विखाउण जा रहे हां उह वाकई होश फाकता कर देण वालियां ने, ते इहनां नूं वेखण तों बाद तुसीं वी इहो कहिण दे लई मजबूर हो जावोगे कि हाँ, हुण तां घरों बाहर निकलना भी खतरे तों खाली नहीं। लुधियाना बनिया क्राइम सिटी, किसी दी जान माल दी नहीं कोई भी सेफ्टी, टुटे क्राइम दे सारे रिकॉर्ड। जी हाँ, लुधियाना जो कदे उद्योग दे लई सन्नत दे लई जानिया जांदा सी, अज कल स्नैचिंग लई जानिया जांदा। जी हाँ, लुधियाना च क्राइम वाले सारे रिकॉर्ड ही टुटते जा रहे हैं। मिली जानकारी मुताबक पिछले 15 दिनों च लुधियाना अंदर 29 स्नैचिंग दी वारदातां हो चुकियां ने, यानी कि लगभग हर रोज 2 लोग चपटमारां दा शिकार बन रहे ने। पर इस बार स्नैचिंग दी जो तस्वीरां निकल के सामने आईयां ने वह वाकई लू कंडे खड़े कर देने वालियां ने। जी हां, लुधियाना के आतम पार्क इलाके च एक महिला सवेर के समय अपने घरों सैर करने के लिए निकली सी। तकरीबन 6:30 बजे जब तो महिला एक गली चो लंघती है तो एक बदमाश उसका पीछा करना शुरू कर देता है। इस बदमाश ने अपने हाथ च चाकू फड़िया होया सी। पहला तो महिला नू इस गल का एहसास नहीं होता कि वह किस खतरे च, एक बदमाश उसका पीछा कर रहे, पर जब अचानक यह महिला पिछे मुड़ के वेखती है तो यह लुटेरा उस पर हमला कर देता है। महिला थले डिग जाती, बदमाश चाकू की नोक से इस महिला का मोबाइल ते उसकी चैन खोण की कोशिश करता है,
पर महिला उसका डट के मुकाबला करती है। ए बदमाश महिला ते वार करता है पर महिला उसका विरोध करती रहती है। इथों तक के ए महिला इस बदमाश का चाकू तक खोलन दी है। रौला पाउण ते ए लुटेरा इथों फरार हो जाता है। ए होश फाकता कर देने वाली तस्वीर सीसीटीवी कैमरे च कैद हो गई ने। उत्थे जद इस मामले बारे आत्मनगर चौकी के इंचार्ज हरमेश सिंह दे नाल गलबात की गई कि भाई तुहाडे इलाके च आखिर हो की रही ਤਾਂ ਕੀ ਜਵਾਬ ਮਿਲਿਆ ਲਓ ਸੁਣ ਲੇਡੀ ਗਰਲ 6:20 ਤੇ ਘਰੋਂ ਨਿਕਲੀ ਹੈ ਸ਼ਹਿਰ ਕਰਨ ਲਈ ਉਹ ਮਾਤਾ ਚਿੰਤਪੁਰਨੀ ਰੋਡ ਤੋਂ ਹੁੰਦੀ ਹੋਈ ਆਤਮ ਪਾਲ ਸਕੂਲ ਦੇ ਮੂਹਰੋਂ ਘੁਲਾਟੀ ਪਾਰਕ ਦੇ ਲਾਗੋਂ ਦੀ ਜਾ ਰਹੀ ਸੀ ਉਹਦੇ ਦੱਸਣ ਮੁਤਾਬਕ ਇੱਕ ਲੜਕਾ ਖੜਾ ਸੀ 27-28 ਸਾਲ ਦੀ ਉਮਰ ਉਹਦੀ ਮੋਨਾ ਪਤਲੇ ਕੱਦ ਦਾ ਆਤਮ ਪਾਲ ਸਕੂਲ ਦੇ ਲਾਗੋਂ ਉਹਦੇ ਪਿੱਛੇ ਲੱਗ ਗਿਆ ਉਹਨੇ ਸੋਚਿਆ ਕਿ ਵੀ ਸ਼ਹਿਰ ਸ਼ੁਰ ਕਰਦਾ ਹੋਣਾ ਸ਼ਾਇਦ ਜਦੋਂ ਉਹ ਅੱਗੇ ਜਾ ਕੇ 10 ਨੰਬਰ ਗਲੀ 'ਚ ਗਈ ਤੰਗ ਗਲੀ 'ਚ ਗਲੀ ਥੋੜ੍ਹੀ ਸੁੰਨੀ ਸੀਗੀ ਉੱਥੇ ਜਾ ਕੇ ਉਹਨੇ ਉਹਦੇ ਹਮਲਾ ਕਰਤਾ ਚਾਕੂ ਨਾਲ ਉਹ ਲੇਡੀ ਇੰਨੀ ਮਤਲਬ ਸਟਰੋਂਗ ਦੇਖੀ ਉਹਨੇ ਆਪਣੇ ਹੱਥ ਨਾਲ ਉਹਦਾ ਚਾਕੂ ਫੜ ਲਿਆ ਛੱਡਿਆ ਨਹੀਂ ਹਮਲਾਵਰ ਜਿਹੜਾ ਭੱਜ ਗਿਆ ਅੱਜ ਉਹ ਸਾਡੇ ਕੋਲ ਆਇਆ ਸੀ ਬਿਆਨ ਦੇ ਗਏ ਨੇ ਮੁਕੱਦਮਾ ਅਸੀਂ ਦਰਜ ਕਰਤਾ ਅਨਨੋਨ ਦੇ ਖਿਲਾਫ ਬਹੁਤ ਜਲਦੀ ਅਸੀਂ ਫੜ ਲਾਂਗੇ ਉਹਨੂੰ ਬੰਦੇ ਨੂੰ ਇਸ ਸਭ ਦੌਰਾਨ ਜਦ ਇਹ ਲੁਟੇਰਾ ਇਸ ਮਹਿਲਾ ਦੇ ਕੋਲੋਂ ਆਪਣਾ ਚਾਕੂ ਛੁਡਵਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪੀੜਤਾ ਬੁਰੀ ਤਰ੍ਹਾਂ ਜ਼ਖਮੀ ਵੀ ਹੋ ਜਾਂਦੀ ਹੈ ਫਿਲਹਾਲ ਮਹਿਲਾ ਜ਼ੇਰੇ ਇਲਾਜ ਹੈ ਪਰ ਇਹਨਾਂ ਤਸਵੀਰਾਂ ਨੇ ਮੁੜ ਤੋਂ ਸਾਬਤ ਕਰ ਦਿੱਤਾ ਹੈ ਕਿ ਸੂਬੇ 'ਚ ਕ੍ਰਾਈਮ ਵਾਇਰਸ ਕਿੰਨਾ ਜ਼ਿਆਦਾ ਫੈਲ ਚੁੱਕਿਆ ਹੈ ਬਦਮਾਸ਼ ਕਿਸ ਹੱਦ ਤੱਕ ਬੇਖੌਫ ਹੋ ਚੁੱਕੇ ਨੇ ਇੰਜ ਜਾਪਦਾ ਹੈ ਕਿ ਹੁਣ ਤਾਂ ਆਮ ਲੋਕਾਂ ਦੀ ਜਾਨ ਮਾਲ ਦਾ ਬਸ ਰੱਬ ਹੀ ਰਹਾ ਕਿਉਂਕਿ ਖਾਕੀ ਦਾ ਕੋਈ ਖੌਫ ਸ਼ਾਇਦ ਹੁਣ ਬਦਮਾਸ਼ਾਂ ਨੂੰ ਰਹਿ ਨਹੀਂ ਗਿਆ ਪੀਟੀਸੀ ਨਿਊਜ਼ ਦਿੱਲੀ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ ਤਾਂ ਜੀ ਹਾਂ ਵਾਕਈ ਸਲਾਮ ਹੈ ਇਸ ਮਹਿਲਾ ਦੀ ਬਹਾਦਰੀ ਨੂੰ ਜਿਸ ਨੇ ਡਟ ਕੇ ਇਸ ਮੁਲਜ਼ਮ ਦਾ ਸਾਹਮਣਾ ਕੀਤਾ ਉਸਨੂੰ ਭੱਜਣ ਤੱਕ ਦੇ ਲਈ ਮਜਬੂਰ ਕਰ ਦਿੱਤਾ ਪਰ ਸਵਾਲ ਤਾਂ ਇਹੋ ਖੜਾ ਹੁੰਦਾ ਹੈ ਨਾ ਕਿ ਲੁਧਿਆਣਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਲੁਧਿਆਣਾ ਕ੍ਰਾਈਮ ਸਿਟੀ ਬਣਦੀ ਜਾ ਰਹੀ ਹੈ ਪੁਲਿਸ ਕੀ ਕਰ ਰਹੀ ਹੈ ਦੱਸੋ ਕਿ ਕੀ ਸਮਝੀਏ ਅੱਗੇ ਵਧਦੇ ਹਾਂ ਮੋਹਾਲੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ ISI ਦਾ ਇੱਕ ਅਜਿਹਾ ਜਾਸੂਸ ਕਾਬੂ ਕੀਤਾ ਗਿਆ ਹੈ ਜੋ ਖੁਫੀਆ ਏਜੰਸੀਆਂ ਦੀ ਜਾਣਕਾਰੀ ਸਰਕਾਰੀ ਇਮਾਰਤਾਂ ਦੀ ਜਾਣਕਾਰੀ ਵਿਦੇਸ਼ 'ਚ ਬੈਠੇ ਆਪਣੇ ਆਕਾਵਾਂ ਤੱਕ ਪਹੁੰਚਾਉਂਦਾ ਸੀ ISI ਤੱਕ ਪਹੁੰਚਾਉਂਦਾ ਸੀ ਜੀ ਹਾਂ ਮੋਹਾਲੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਹੱਥੇ ਵੱਡੀ ਕਾਮਯਾਬੀ ਲੱਗੀ ਹੈ ISI ਲਈ ਜਾਸੂਸੀ ਕਰਨ ਵਾਲੇ ਇੱਕ ਜਾਸੂਸ ਨੂੰ ਕਾਬੂ ਕੀਤਾ ਗਿਆ ਹੈ ਇਸ ਜਾਸੂਸ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਮੁਲਜ਼ਮ ਤੇ ਖੁਫੀਆ ਏਜੰਸੀਆਂ ਦੀ ਜਾਣਕਾਰੀ ਲੀਕ ਕਰਨ ਦੇ ਇਲਜ਼ਾਮ ਨੇ ਇਹ ਗੱਲ ਕਹੀ ਜਾ ਰਹੀ ਹੈ ਕਿ ਮੁਲਜ਼ਮ ਦੇ ਪਿਛਲੇ 4 ਸਾਲਾਂ ਤੋਂ SFG ਯਾਨੀ ਕਿ ਸਿੱਖਸ ਫਾਰ ਜਸਟਿਸ ਅਤੇ ISI ਦੇ ਨਾਲ ਸੰਬੰਧ ਸੀ ਤੇ ਉਹਨਾਂ ਦੇ ਲਈ ਜਾਸੂਸੀ ਕਰ ਰਿਹਾ ਸੀ ਮੁਲਜ਼ਮ ਦੀ ਪਛਾਣ ਤਪਿੰਦਰ ਸਿੰਘ ਦੇ ਵਜੋਂ ਹੋਈ ਹੈ ਤੇ ਜਿਸ ਨੂੰ ਮੋਹਾਲੀ ਅਦਾਲਤ ਨੇ 19 ਦਸੰਬਰ ਤੱਕ ਰਿਮਾਂਡ ਤੇ ਭੇਜ ਦਿੱਤਾ ਹੈ ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਹੁਣ ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ ਬੀਤੇ ਦਿਨੀ ਇੱਕ 13 ਸਾਲਾਂ ਦੇ ਮਾਸੂਮ ਦਾ ਕਤਲ ਕਰ ਦਿੱਤਾ ਜਾਂਦਾ ਹੈ ਪਰਿਵਾਰ ਦੇ ਵੱਲੋਂ ਇਨਸਾਫ਼ ਦੀ ਮੰਗ ਕੀਤੀ ਜਾਂਦੀ ਹੈ ਕਾਰਵਾਈ ਦੀ ਮੰਗ ਨੂੰ ਲੈ ਕੇ ਪਰਿਵਾਰ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਵੀ ਕਰਦਾ ਹੈ ਤੇ ਹੁਣ ਪੁਲਿਸ ਨੇ ਇਸ ਬਲਾਈਂਡ ਮਰਡਰ ਮਿਸਟਰੀ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ ਜੀਜੇ ਨੇ ਆਪਣੀ ਸਾਲੀ ਦੇ ਪਿਆਰ ਦੇ ਚੱਕਰਾਂ 'ਚ ਆਪਣੇ ਸਾਲੇ ਦੀ ਬਲੀ ਲੈ ਲਈ ਦਰਅਸਲ ਬੀਤੇ 9 ਦਸੰਬਰ ਨੂੰ ਜ਼ੀਰਾ ਦੇ ਕੋਟ ਈਸੇਖਾਂ ਰੋਡ ਤੋਂ ਲਾਪਤਾ ਹੋਏ ਬੱਚੇ ਜਸ਼ਨ ਦੀ 11 ਦਸੰਬਰ ਨੂੰ ਖੇਤਾਂ 'ਚੋਂ ਲਾਸ਼ ਬਰਾਮਦ ਹੋਈ ਸੀ ਪਰਿਵਾਰ ਦੇ ਵੱਲੋਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਕੁਝ ਆਗੂਆਂ ਦੇ ਨਾਲ ਮਿਲ ਕੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਇਲਾਕੇ ਦੇ ਵਪਾਰੀਆਂ ਨੇ ਵੀ ਇਸ ਪਰਿਵਾਰ ਦਾ ਪੂਰਾ ਸਾਥ ਦਿੱਤਾ ਸੀ ਤੇ ਹੁਣ ਪੁਲਿਸ ਨੇ ਕਤਲ ਦੀ ਇਸ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ ਪੁਲਿਸ ਮੁਤਾਬਕ ਤਫਤੀਸ਼ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਮ੍ਰਿਤਕ ਜਸ਼ਨ ਦੀ ਭੈਣ ਦਾ ਵਿਆਹ ਮੋਗਾ ਦੇ ਪਿੰਡ ਦੌਲਤਪੁਰਾ ਦੇ ਰਹਿਣ ਵਾਲੇ ਜਸਪ੍ਰੀਤ ਨਾਲ ਹੋਇਆ ਸੀ ਤੇ ਜਸਪ੍ਰੀਤ ਮ੍ਰਿਤਕ ਜਸ਼ਨ ਦੀ ਦੂਜੀ ਭੈਣ ਯਾਨੀ ਕਿ ਆਪਣੀ ਸਾਲੀ ਨੀਹਾਂ ਤੇ ਬੁਰੀ ਨਜ਼ਰ ਰੱਖਦਾ ਸੀ ਜਿਸ ਦਾ ਪਤਾ ਜਸ਼ਨ ਨੂੰ ਚੱਲ ਗਿਆ ਜਿਸ ਤੋਂ ਬਾਅਦ ਜਸਪ੍ਰੀਤ ਨੇ ਜਸ਼ਨ ਨੂੰ 9 ਦਸੰਬਰ ਨੂੰ ਅਗਵਾ ਕਰ ਲਿਆ ਤੇ ਉਸਨੂੰ ਖੇਤਾਂ ਦੇ ਵਿੱਚ ਲਿਜਾ ਕੇ ਉਸਦਾ ਗਲਾ ਘੁੱਟ ਕੇ ਉਸਨੂੰ ਮੌਤ ਦੇ ਘਾਟ ਉਤਾਰ ਦਿੱਤਾ ਇੱਥੇ ਹੀ ਬਸ ਨਹੀਂ ਇਸ ਵਾਰਦਾਤ ਤੋਂ ਬਾਅਦ ਉਸਨੇ ਜਸ਼ਨ ਦਾ ਚਿਹਰਾ ਵਿਗਾੜਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਸਪ੍ਰੀਤ ਨਾਮ ਦਾ ਬੰਦਾ ਜੋ ਕਿ ਇਸ ਬੱਚੇ ਦਾ ਜੀਜਾ ਸੀ ਉਹਨੇ ਇਸ ਬੱਚੇ ਦਾ ਮਰਡਰ ਕੀਤਾ ਵਜ੍ਹਾ ਇਹ ਸੀ ਕਿ ਜਸਪ੍ਰੀਤ ਦੀ ਆਪਣੀ ਛੋਟੀ ਸਾਲੀ ਨਾਲ ਕੁਝ ਇਲਿਸਿਟ ਰਿਲੇਸ਼ਨ ਸੀ ਜਿਹਦਾ ਇਸ ਬੱਚੇ ਜਸ਼ਨ ਨੂੰ ਪਤਾ ਲੱਗ ਗਿਆ ਸੀ ਅਤੇ ਉਹ ਇਹਨਾਂ ਨੂੰ ਰੋਕਦਾ ਸੀ
ਉਹਨੂੰ ਆਪਣੇ ਰਾਹ ਤੋਂ ਹਟਾਉਣ ਲਈ ਜਸਪ੍ਰੀਤ ਸਿੰਘ ਨੇ ਇਹ ਸਾਰਾ ਮਰਡਰ ਜਿਹੜਾ ਪਲਾਨ ਕੀਤਾ। ਇਸ ਬੰਦੇ ਨੇ ਬੱਚੇ ਦਾ ਮਰਡਰ ਕੁਛ ਦਿਨ ਪਹਿਲੇ ਵੀ ਇਹ ਪਲਾਨ ਕੀਤਾ, ਪੂਰੀ ਪ੍ਰੋਪਰ ਪਲੈਨਿੰਗ ਨਾਲ ਮੌਕਾ ਲੱਭ ਕੇ ਬੱਚੇ ਨੂੰ ਕਿਸੇ ਚੀਜ਼ ਦਵਾਉਣ ਦਾ ਲਾਲਚ ਦੇ ਕੇ ਇਹਨੂੰ ਘਰੋਂ ਬੱਚੇ ਨੂੰ ਲੈ ਕੇ ਗਿਆ। ਉੱਥੋਂ ਲਿਜਾਣ ਦੇ ਇੱਕ ਦੋ ਘੰਟੇ 'ਚ ਹੀ ਇਹਨੇ ਉਹਦਾ ਮਰਡਰ ਕਰਤਾ ਅਤੇ ਉਸ ਤੋਂ ਬਾਅਦ ਵਾਪਸ ਘਰ ਆ ਗਿਆ ਅਤੇ ਇਹਨੇ ਕਿਸੇ ਨੂੰ ਕੁਛ ਨਹੀਂ ਦੱਸਿਆ। ਅਤੇ ਇਹ ਇੱਕ ਪਰਸਨਲ ਰੰਜਿਸ਼ ਜਿਹੜੀ ਘਰ 'ਚੋਂ ਹੀ ਨਿਕਲੀ ਉਹਦੇ ਕਰਕੇ ਅਪਰਾਧ ਹੋਇਆ। ਸਾਨੂੰ ਮਰਡਰ 'ਚ ਯੂਜ਼ ਹੋਈ ਰੱਸੀ, ਫੋਨ ਅਤੇ ਹੋਰ ਵਰਤੀਆਂ ਗਈਆਂ ਚੀਜ਼ਾਂ ਸਾਰੀਆਂ ਰਿਕਵਰ ਹੋਈਆਂ। ਜੇ ਹੋਰ ਕਿਸੇ ਵੀ ਫੈਮਿਲੀ ਮੈਂਬਰ ਦਾ ਇਹਦੇ 'ਚ ਰੋਲ ਆਉਂਦਾ ਉਹ ਵੀ ਅਸੀਂ ਤਫਤੀਸ਼ ਕਰਾਂਗੇ ਅਤੇ ਚੰਗੀ ਤਰ੍ਹਾਂ ਇਹਨੂੰ ਤਫਤੀਸ਼ ਨੂੰ ਖਤਮ। ਫਿਲਹਾਲ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸਦੇ ਕੋਲੋਂ ਜਸ਼ਨ ਦਾ ਗਲਾ ਘੁੱਟਣ ਦੇ ਲਈ ਵਰਤੀ ਗਈ ਰੱਸੀ ਵੀ ਬਰਾਮਦ ਕਰ ਲਈ ਗਈ ਹੈ। ਅੱਗੇ ਵਧਦੇ ਹਾਂ। ਸ਼ਰਾਬ ਫੈਕਟਰੀ ਦੇ ਬਾਹਰ ਪਿਛਲੇ 4 ਮਹੀਨਿਆਂ ਤੋਂ ਧਰਨਾ ਲਾ ਕੇ ਬੈਠੇ ਪ੍ਰਦਰਸ਼ਨਕਾਰੀ ਆਪਣੀਆਂ ਮੰਗਾਂ ਮੰਨੇ ਜਾਣ ਤੱਕ ਇਹ ਧਰਨਾ ਚੁੱਕਣ ਨੂੰ ਤਿਆਰ ਨਹੀਂ। ਫਿਲਹਾਲ ਹਾਈਕੋਰਟ ਦੇ ਹੁਕਮਾਂ ਦੇ ਬਾਵਜੂਦ ਇਹ ਧਰਨਾ ਲਗਾਤਾਰ ਜਾਰੀ ਹੈ। ਗੱਲਬਾਤ ਦੇ ਜ਼ਰੀਏ ਤਾਂ ਇਸ ਮਸਲੇ ਦਾ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਅਤੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਪ੍ਰਸ਼ਾਸਨ ਸਖ਼ਤੀ ਕਰਨ ਦੇ ਮੂਡ 'ਚ ਹੈ। ਮੰਗਾਂ ਤੇ ਬੱਜੇ ਕਿਸਾਨ, ਗੱਲਬਾਤ ਨਾਲ ਨਹੀਂ ਹੋ ਰਿਹਾ ਮਸਲਾ ਹੱਲ। ਕੀ ਹਾਈਕੋਰਟ ਦੇ ਹੁਕਮਾਂ ਤੋਂ ਬਾਅਦ ਹੁਣ ਪ੍ਰਸ਼ਾਸਨ ਚੁੱਕੇਗਾ ਸਖ਼ਤ ਕਦਮ? ਜ਼ੀਰਾ ਦੇ ਨਾਲ ਲੱਗਦੇ ਪਿੰਡ ਮਨਸੂਰਵਾਲ ਵਿੱਚ ਪਿਛਲੇ 4 ਮਹੀਨਿਆਂ ਤੋਂ ਧਰਨਾ ਲੱਗਿਆ ਹੋਇਆ। ਇੱਥੇ ਬਣੀ ਮਾਲਬਰੋਜ਼ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਕਈ ਪਿੰਡਾਂ ਦੇ ਲੋਕ ਧਰਨਾ ਦੇ ਰਹੇ ਨੇ ਤੇ ਹੁਣ ਇਸ ਧਰਨੇ ਨੂੰ ਚੁਕਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਸਖ਼ਤ ਕਦਮ ਚੁੱਕੇ ਜਾ ਸਕਦੇ ਨੇ, ਕਿਉਂਕਿ ਗੱਲਬਾਤ ਰਾਹੀਂ ਧਰਨਾਕਾਰੀਆਂ ਨੂੰ ਮਨਾਉਣ ਦੀ ਹਰ ਕੋਸ਼ਿਸ਼ ਹੁਣ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ ਤੇ ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਧਰਨੇ ਨੂੰ ਚੁਕਾਉਣ ਦੇ ਲਈ ਪੁਲਿਸ ਬਲ, ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਪੰਜਾਬ ਸਰਕਾਰ ਹੁਣ ਤੱਕ ਧਰਨਾਕਾਰੀਆਂ ਅਤੇ ਸ਼ਰਾਬ ਫੈਕਟਰੀ ਮਾਲਕਾਂ ਵਿਚਾਲੇ ਕੋਈ ਸਹਿਮਤੀ ਬਣਾਉਣ 'ਚ ਕਾਮਯਾਬ ਨਹੀਂ ਹੋ ਸਕੀ, ਜਿਸ ਕਰਕੇ ਫੈਕਟਰੀ ਮਾਲਕਾਂ ਵੱਲੋਂ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਗਿਆ ਤੇ ਹਾਈਕੋਰਟ ਨੇ ਸਰਕਾਰ ਨੂੰ ਇਹ ਧਰਨਾ ਚੁਕਾਉਣ ਦੇ ਨਿਰਦੇਸ਼ ਦਿੱਤੇ ਨੇ। ਤੇ ਜਦੋਂ ਹਾਈਕੋਰਟ ਦੇ ਇਸ ਹੁਕਮ ਬਾਰੇ ਫਿਰੋਜ਼ਪੁਰ ਦੀ ਡਿਪਟੀ ਕਮਿਸ਼ਨਰ ਅੰਮ੍ਰਿਤ ਸਿੰਘ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੌਕੇ ਤੇ ਪਹੁੰਚੀ ਤਾਂ ਉੱਥੇ ਉਹਨਾਂ ਨੂੰ ਵੀ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਅਪੀਲ ਕਰਨ ਆਏ ਸੀ ਕਿ ਇੱਥੋਂ ਜਿਹੜਾ ਹੈਗਾ ਪੀਸਫੁਲੀ ਉੱਠ ਜਾਣ, ਔਰ ਇਹਨਾਂ ਨੂੰ ਇਹ ਵੀ ਦੱਸਣ ਆਏ ਸੀ ਕਿ ਲੀਗਲ ਰੈਮੇਡੀ ਇਹਨਾਂ ਦੇ ਕੋਲ ਅਵੇਲੇਬਲ ਹੈ ਕਿ ਇਹ ਕੋਰਟ ਦੇ ਵਿੱਚ ਜਾ ਸਕਦੇ ਨੇ, ਉੱਥੇ ਆਪਣਾ ਪੱਖ ਰੱਖ ਸਕਦੇ ਨੇ ਤੇ ਉਹਦੇ ਬਿਨਾਂ ਕਿਸੇ ਪੱਖਪਾਤ ਤੇ ਜਿਹੜਾ ਹੈਗਾ ਹਾਈਕੋਰਟ ਉਹੀ ਗੱਲ ਇਹਨਾਂ ਨਾਲ ਕਰਨ ਆਏ ਸੀਗੇ, ਬਟ ਇਟ ਹੈਜ਼ ਨਾਟ ਬੀਨ ਸਕਸੈਸਫੁਲ। ਇਹਨਾਂ ਨੇ ਸਾਡੀ ਗੱਲ ਨਹੀਂ ਮੰਨੀ। ਦੇਖੋ ਹਾਈਕੋਰਟ ਦੀ 20 ਤਰੀਕ ਨੂੰ ਤਰੀਕ ਹੈਗੀ ਹੈ, ਉਸ ਤੋਂ ਪਹਿਲਾਂ ਸਾਨੂੰ ਸਾਰਾ ਕੈਲੀਬਰੇਟ ਕਰਨਾ ਪਏਗਾ, ਸਾਨੂੰ ਸੀਨੀਅਰ ਅਫੀਸ਼ਲਸ ਦੇ ਨਾਲ ਬਹਿਣਾ ਪਏਗਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਭਾਵੇਂ ਨੈਗੋਸ਼ੀਏਟ ਕਰਕੇ, ਸਾਡੀ ਕੋਸ਼ਿਸ਼ ਇਹ ਹੈ ਕਿ ਪੀਸਫੁਲ ਮੀਨਸ ਦੇ ਨਾਲ ਇਹਨਾਂ ਦਾ ਧਰਨਾ ਚੁੱਕਿਆ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ, ਵੀ ਆਰ ਬੈਸਟ ਐਫਰਟਸ ਕਿ ਇਹ ਧਰਨਾ ਚੁੱਕਿਆ ਜਾਵੇ, ਬਿਕੋਜ਼ ਰਾਈਟ ਨਾਓ ਇਟ ਇਜ਼ ਇਲੀਗਲ। ਦੇਰ ਇਜ਼ ਅ 144 ਆਰਡਰ, ਦੇਰ ਇਜ਼ ਅ ਆਰਡਰ ਆਫ ਦਾ ਹਾਈਕੋਰਟ, ਹਾਈਕੋਰਟ ਦੇ ਆਰਡਰ ਦੀ ਕੰਟੈਂਪਟ ਹੋ ਰਹੀ ਹੈ, 144 ਆਰਡਰਸ ਦੀ ਉਲੰਘਣਾ ਹੋ ਰਹੀ ਹੈ, ਸੋ ਦਿਸ ਇਜ਼ ਐਜ਼ ਆਫ ਨਾਓ ਇਲੀਗਲ ਅਸੈਂਬਲੀ। ਸ਼ਰਾਬ ਫੈਕਟਰੀ ਕਰਕੇ ਆਲੇ ਦੁਆਲੇ ਦੇ ਤਕਰੀਬਨ 40 ਪਿੰਡਾਂ ਦਾ ਪਾਣੀ ਜ਼ਹਿਰੀਲਾ ਹੋਣ ਦੇ ਇਲਜ਼ਾਮ ਧਰਨਾਕਾਰੀਆਂ ਵੱਲੋਂ ਲਗਾਏ ਗਏ ਨੇ। ਹਾਲਾਂਕਿ ਉਹਨਾਂ ਦੀ ਮੰਗ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ NGT ਵੱਲੋਂ ਇੱਥੋਂ ਦੇ ਪਾਣੀ ਦੀ ਜਾਂਚ ਕੀਤੀ ਗਈ ਹੈ, ਜਿਸ ਵਿੱਚ ਸੈਂਪਲ ਸਹੀ ਪਾਏ ਗਏ ਨੇ, ਪਰ ਧਰਨਾਕਾਰੀ ਇਸ ਜਾਂਚ ਤੋਂ ਵੀ ਸੰਤੁਸ਼ਟ ਨਹੀਂ। ਪਾਣੀ ਇਹਨੇ ਖਰਾਬ ਕਰਤਾ, ਪਾਣੀ ਸਾਡੇ ਪਿੰਡਾਂ ਚੋਂ ਆਮ ਗੰਦਾ ਤੇ ਕਾਲਾ ਨਿਕਲ ਲੱਗਾ ਜੀ। ਉਹ ਪਾਣੀ ਦੀ ਰਿਪੋਰਟ ਮੈਂ ਤੁਹਾਨੂੰ ਜਿਵੇਂ ਦੱਸੀ ਆ, SMO ਕਸੂਆਣਾ ਨੇ ਰਿਪੋਰਟ ਕੀਤੀ ਹੈ, ਹੈਲਥ ਡਿਪਾਰਟਮੈਂਟ ਨੇ ਕੀਤੀ ਹੈ ਰਿਪੋਰਟ, ਉਹਦੇ ਪਾਣੀ ਪੀਣ ਯੋਗ ਹੈ ਨਹੀਂ, ਪਾਣੀ ਨਹਾਉਣ ਯੋਗ ਨਹੀਂ, ਪਹਿਲਾ ਵੱਡਾ ਨੁਕਸਾਨ। ਦੂਜਾ ਵੱਡਾ ਨੁਕਸਾਨ ਹੈਗਾ ਜੀ, ਇਹਨਾਂ ਨੇ ਏਅਰ ਹਵਾ ਪਲਿਊਟ ਕੀਤੀ ਆ, ਸਾਡੇ ਆ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਚਮੜੀ ਰੋਗ ਆਮ ਆ ਜੀ। ਤੀਜਾ ਨੁਕਸਾਨ ਜੀ, ਇਸ ਫੈਕਟਰੀ ਦੀ ਸਮੈਲ ਐਡੀ ਗੰਦੀ ਆ, ਸਾਡੇ ਕੋਈ ਪਿੰਡਾਂ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਜੀ, ਸਮੈਲ ਬਹੁਤ ਗੰਦੀ ਆ।
फिर मक्खी मच्छर बहुत ज्यादा आ, फिर इस फैक्ट्री की आवाज नॉइस पोल्यूशन बहुत ज्यादा आ जी, जिस तो बाद कोर्ट ने इस मसले नू सुलझाउण दी जिम्मेवारी पंजाब सरकार दी तय कीती ते हुण 20 दिसंबर नू इस दी स्टेटस रिपोर्ट प्रशासन वल्लों हाई कोर्ट च दित्ती जाणी है। ते ही वजह है कि हुण प्रशासन सख्ती करन दे मूड च नजर आ रहा है। पीटीसी न्यूज दे लई जीरा तो विजय मोंगा दी रिपोर्ट। ताज देश खास प्रोग्राम च मेरे नाल फिलहाल बस इन्ना ही, पर पीटीसी न्यूज ते खबरां दा सिलसिला रहेगा जारी। तुसी जुड़े रहो पीटीसी न्यूज दे नाल। फिलहाल मैनू जाई लवप्रीत बंगड़ ते मेरे कैमरा परसन शेर सिंह भोड़े नूं दिओ इजाजत। धन्नवाद।